ਇੰਨੇ ਪਾਣੇ ਦੇ ਬਸ ਉਹਨੇ ਯਾਰ ਉਹ ਕੋ ਇੱਥੇ ਤਸਵੀਰਾਂ ਖਿਚਾਉਣ ਆਏ ਹੋ ਸਾਰੇ ਕਾਰਵਾਰ ਉਹਨੂੰ ਜਾ ਕੇ ਸੀ ਨਹੀਂ ਨੰਬਰ ਗਿਣ ਲਓ ਭਾਈ ਕਿੰਨੇ ਹੋਣ ਉਸਤਾਦ ਜੀ ਕਿੰਨੇ ਹੋ ਗਏ ਨੇ 10 10 20 27 4 31 ਤੇ 2 ਅਲੀ ਰਾਡੀ ਰੱਡ ਸਾਡੇ 205 ਨਹੀਂ ਸਾਡੇ 250 33 ਹੋ ਗਏ ਦੇਖੋ ਜੀ 43 53 ਛੋੜਦੇ ਆ ਜੀ ਆਇਓ ਫਿਰ 58 ਹੋ ਗਏ ਜੀ ਰੁਕ ਕੇ ਡਿੱਗੀ ਹੈ ਪਤਾ ਲੱਗ ਜਾਏਗਾ ਉਹ ਆ ਗਿਆ ਰੋਡ ਦੇ ਚਲੋ ਵਿਆਹ ਹੀ ਫਿਰ ਵਿਆਹ ਦੇ ਮਾਰ ਲਿਆ ਇਹਨਾਂ ਨੇ ਫੋਨ ਦੇ ਦਿਓ ਚਲੀ ਜਾਣਾ 68 ਮੈਂ ਤੇ ਹੀ ਕਰਵਾਗਾ ਦੀ ਉਹਨਾਂ ਦੀ ਕੋਈ ਯਾਦ ਆ ਗਈ ਜਿਸ ਨੂੰ ਕਲਾ ਦੀ ਕੀਤੀ ਰਹੀ ਤੇ ਮੈਂ ਇਹ ਨਹੀਂ ਕਿ ਬਾ ਤੇ ਮੇਰਾ ਰਹਿ ਗਿਆ ਸਾਰੇ ਜਵਾਬ ਪਾ 73 ਅੱਛਾ ਜੀ ਚਲੋ ਠੀਕ ਹੈ ਮੰਨ ਲੈਂਦੇ ਆ 83 ਮੇਰਾ ਹਿਸਾਬ ਕਿਤਾਬ ਮੋਨ ਮੁੰਡੇ ਨੂੰ ਠੀਕ ਹੈ ਨਾ 93 ਨਹੀਂ ਦੋ ਹੀ 103 ਹੋ ਗਏ ਜੀ 103 ਹੋ ਗਏ ਸੈਂਚੁਰੀ ਹੋ ਗਈ ਕਿਸੇ ਦਾ ਹੁੰਦਾ 110 120 ਹਮੇਸ਼ਾ ਕੰਮ ਹੀ ਵੱਡਾ ਹੋਇਆ ਤੇਰੇ ਨਾਂ ਤੇ ਗੁਰਗੀ ਨਾਮ ਲਵਾਤੇ 125 ਯਾਰ ਕੋਲ ਨਾ ਸਟ੍ਰਾਈਕਰ ਜ਼ਿਆਦਾ ਅੱਗੇ ਟੁਰ ਗਿਆ ਹੈਲੋ ਨਾਂ ਤੇ ਵਾਕਈ ਦੀ ਕੁੜੀ ਹੈ ਜਾਪੀ ਹੋ ਜਾਏ 135 ਅੱਛਾ ਜੀ ਇਤੋਂ ਆਏ ਤੋਂ ਸੁਣ ਕੇ ਆਗਾ ਬਾਜੀ ਕੋ ਲਗਾ ਹੈ ਇੱਥੇ ਲਾਇਆ ਕਿ ਨਹੀਂ ਲਾਇਆ ਯਾਰ ਲਾਓ ਲੋ ਜੀ ਅਲੀ ਭਾਈ ਦੀ 135 ਬ੍ਰੇਕ ਹੋਈ ਨਹੀਂ ਜੀ ਲੈਵਲ ਹੋ ਗਏ ਖੁਸ਼ ਹੋ ਕਿਆ ਤੋਂ ਲਾਓ ਫਿਰ ਮਾਮਾ ਆਪਣੇ ਅੰਦਰ ਲੈ ਗਏ ਯਾਰ ਉਸ ਨੂੰ ਕਿਆ ਕਰਾਇਆ ਵੈਲਡਨ ਸਾਜੀ ਵੈਲਡਨ ਹਾਂ ਸਿੱਧੇ ਗੱਲ ਕਰ ਰਿਹਾ ਤੂੰ ਕੀ ਜਾਣੇ ਤੇਰੀ ਗੁੱਡੀ ਹੋਈ ਕਰਾ ਬਹੁਤ ਅੱਛਾ ਕਿੰਨਾ ਉਂਗਲ ਦਿੱਤੀ ਹੈ ਚਲ ਭਾਈ ਭਾਈ ਬਸ ਕਰ ਹੁਣ ਬੇਗਮ ਨੂੰ ਚੁੱਕ ਲਿਆ ਨਹੀਂ ਗੱਡੀ ਦਾ ਕਾਸ਼ੀ ਦਾ ਨਾਮ ਕਾਸ਼ੀ ਲੋਕਲ ਆ ਗਿਆ ਹੁਣ ਜਾ ਰਹੀਆਂ ਇੱਥੇ ਭਾਈ ਰੀਸ ਪਾਣੀ ਇੱਧਰ ਆਈਓ ਤੁਸੀਂ ਆਓ ਸਾਈਡ ਤੇ ਚਲੀਏ ਉਠਾਵੇ ਜੋ ਬ੍ਰੇਕ ਚੱਲਦੀ ਹੈ ਭਾਈ ਉਧਰ ਸੈਂਚਰੀ ਦਾ ਫਰੇਮ ਲਾਓ ਚਾਂਦੀ ਦਾ ਫਰੇਮ ਮਾਰ ਪਹਿਲੀ ਵਾਰ ਕਿਹਨੇ ਕੀਤੀ ਸੀ ਆਹੋ ਕਪੜਾ ਕਿਉਂ ਭਾਈ ਇੱਧਰ ਆਈਓ ਪਹਿਲੀ ਵਾਰ ਕਿਹਨੇ ਕੀਤੀ ਹੈ
ਆਪ ਹੀ ਕਰਦਾ ਉਹ ਵਾਰੀ ਆਪ ਹੀ ਕਰਦਾ ਚੈਕ ਕਿਨੇ ਖੋਲਿਆ ਉਹਨੇ ਹੀ ਖੋਲਿਆ ਆਪਾਂ ਕੌਣ ਆ ਰਿਹਾ ਨਾ ਇਹ ਸਾਥੀ ਹੋਵੇ ਨਾ ਉਹ ਲੱਗੇ ਨਾ ਬੇਕਾਰ ਇਹ ਬਾਂਦੀ ਬਾਂਦੀ ਉੱਤੇ ਚੱਲ ਹੁਣ ਬ੍ਰੇਕ ਕਰਨ ਦਿਓ ਯਾਰ ਮੈਂ ਨਹੀਂ ਹੁੰਦਾ ਹੀ ਮਾਰਾ ਇੱਕ ਕਿਲੋ ਚੁਣੀ ਗਿਆ ਬਾਹਰ ਤੇ ਬੰਦ ਇੱਕ ਮਿੰਟ ਦੀ ਜੀ ਨੌ ਤੇ ਤਿੰਨ ਉਹ ਨਹੀਂ ਕੋਈ ਗਿਣੇ ਨਹੀਂ ਹੈ ਉਹ ਸ਼ਸਤਾਨ ਜੀ ਕੋਲ ਛੇ 150 ਬੰਦ ਹੋ ਗਈ ਆ ਮੈਂ ਤਿੰਨ ਕੱਢ ਰਿਹਾ ਹਾਂ ਮੋਢਾ ਸਾਹਿਬ। ਉਹਨਾਂ ਪਿੱਛੇ ਨਹੀਂ ਹੈ ਬੰਦ ਹੋ ਗਈ ਹਾਂ ਇਹ ਵੀ ਬਾਹਰ ਆ ਰਹੀ ਹੈ ਇਹ ਕਿੰਨਾ 1 ਮਿੰਟ ਦੀ ਇਹਨਾਂ ਨੂੰ 5 ਰੁਪਏ ਲਾ ਦੋ ਤੇਰੀ ਫਸਾ ਇਹਦਾ ਕਰਨਾ ਕੀ ਹੈ 77 ਡੇਢ ਰੁਪਏ ਹੁੰਦੇ ਨੇ ਮੋੜੇ ਡੇਢ ਉਹ ਚਾਰ ਤੁਹਾਡੀ ਵਾਲੀ ਤੇ ਬੋਲੋ ਕੋ ਮੈਂ ਵਾਲੀ ਕਰੇ ਪੂਰੀ ਹੋਣਾ ਹੋਈ ਅੱਛਾ ਸ਼ੁਰੂ ਤੇ ਕਰੀਏ ਬ੍ਰੇਕ ਨਹੀਂ ਪੂਰੀ ਹੋਣੀ ਇਹ ਗੋ ਹੈ ਉਹ ਕੀ ਹੈ ਬਾਲੇ ਦਾ ਮੈਨੂੰ ਕੋਈ ਹੋਰ ਟਾਈਮ ਨਹੀਂ ਹੈ ਨਾਲ ਵੀ ਹੋਣੇ ਦੇ ਬਟੋੜ ਜੇ 92 ਟੋੜ ਜੇ ਨਾ ਉਹਦੇ ਬਕਰਾਈ ਦਾ ਸਾਰਾ ਖਤਰਾ ਹੀ ਹੋਇਆ 97 ਹੋ ਗਏ ਥੋੜਾ ਕਰ ਸ਼ਾਮ ਨੂੰ ਅੱਗੇ ਤੋਂ ਕਰੀ ਹੁੰਦੀ ਹੈ ਇਹ ਮਰਜ਼ੀ ਦੀ ਹੈ ਵਾਲੀ ਸੀ ਆ ਓਏ ਆ ਬਈ ਕਾਸ਼ੀ ਇਹ ਘਰ ਮੈਂ ਓਏ ਕਾਸ਼ੀ ਰਾਂਦੇ ਆ 100 ਅਪ ਭਾਈ 97 ਤੇ 5 102 102 ਹੋ ਗਏ ਹੋ ਗਏ ਜੈਮ ਖੋਲ ਕੇ 102 ਹੋ ਗਏ ਇਹਦੀ ਸਪੀਡ ਬੜੀ ਆਈ ਤੁਹਾਨੂੰ ਲੱਗਦਾ ਸਟਿੰਗ ਦੇਣੀ ਪੈਣੀ ਪਿੱਛੋਂ ਆ ਦੇਖ ਲੈ ਕਿੰਨੀ 112 ਆ ਗਏ ਦੁੱਧ ਮੱਖਣ ਨੂੰ ਮਲਾਈ ਬਾਰੇ ਥੋੜੀ ਦੇਰ ਕਾਸ਼ ਉਹ ਆ ਗਿਆ ਖੋਤੀ ਦਾ ਕਿੰਨੇ ਜੀ 112 ਖੋਲ ਕੇ 112 ਵੈਲ ਪਲੇਡ ਭਾਈ ਕਾਸ਼ ਕਰ ਲੋ ਪੁਰਾਣਾ ਨਹੀਂ ਕਰਦਾ ਨਹੀਂ ਕਿੰਨੇ ਪਾਉਂਦੇ ਹਾਂ ਕਰਤੀ ਇਹ ਪੁਰਾਣਾ ਵਾਲੀ ਦੇ ਕਾਸ ਹੁੰਦਾ ਕਿਹੜਾ ਕਰੀਏ ਕੱਤੀ ਦੇ ਪਾ ਪੜੋ ਦਾ ਇਧਰ ਕਿਹਦੀ ਹੈ ਸੱਚੀ ਐਂਡ ਬਾਹਰ ਫਾੜ ਲੈਣਾ ਕੰਮ ਦੇ ਕੋਈ ਜਾ ਕਿੰਨੇ ਡਿਬਰੇ ਸਭ ਕਿੰਨੇ ਸਭ ਹੀ ਲਈਏ ਜਾ ਕੇ ਜਿਨੇ ਹੱਥ ਬਾਹਰ ਦੀ ਪੂਰੀ ਨਾ ਹੈਂਡਬਾਲ ਲਈ ਕਿੰਨੇ ਸਹੀ ਦੱਸਿਆ ਓਏ 1 ਨੰਬਰ 2 ਨੰਬਰ ਫੜੀ ਹੈ ਨਾ ਜਿਹੜਾ ਜਿੱਤ ਗਿਆ ਉਹਦੀ ਮਰਜ਼ੀ ਹੈ ਆਹੋ ਇੱਧਰ ਕਿਹੜੀ 46 46 ਪਲੇਡ